ਜਦੋਂ ਵੀ ਮੈਨੂੰ ਤੁਸੀਂ ਇਹ ਛੁਰੀ 'ਤੇ ਕਾਂਟਾ ਫੜਾ ਦੇਣਾ ਅਤੇ ਮੈਨੂੰ ਇੰਝ ਲੱਗਦਾ ਸੀ ਮੈਂ ਕਿਸੇ ਮੇਜਰ ਓਪਰੇਸ਼ਨ ਕਰਨ ਲੱਗਾ ਕੋਈ ਜਾਂ ਅਜੀਬ ਅਜੀਬ ਔਖੇ ਔਖੇ ਨਾਂ ਰੱਖ ਦਿੰਦੇ ਜਨਾਬ ਵਿਖਾਓ ਜਨਾਬ ਕਿਹੋ ਜਿਹੀ ਹੈਗੀ ਐਂਚਿਲਾਡਸ ਯੈਸ ਜੀ ਆਹੋ ਜੀ ਤਿਆਰ ਹੈਗੇ ਹਾਂ ਜੀ ਬੰਦਾ ਆਪਣੇ ਬੱਚੇ ਦਾ ਵੀ ਨਾਮ ਰੱਖ ਸਕਦਾ ਐਂਚਿਲਾਡਸ ਐਂਚਿਲਾਡਸ ਹੈਲੋ ਐਂਚਿਲਾਡਸ ਬਸ ਸੁਣੋ ਯਾਰ ਇੰਦਰ ਆਓ ਪਾਣੀ ਲੈ ਕੇ ਆਓ ਕਿਆ ਬਾਤ ਹੈ ਜੀ ਇੰਝ ਲੱਗਦਾ ਜਿਸ ਤਰ੍ਹਾਂ ਮੁਰਦਾ ਕਫਨ ਸਮੇਤ ਹੀ ਆ ਗਿਆ ਇਹ ਤਾਂ ਇੰਝ ਬਣੀ ਹੈ ਜਿਵੇਂ ਬੰਦਾ ਠੰਡ ਲੱਗੀ ਨਾ ਬਿਸਤਰ ਦੇ ਵਿੱਚ ਬੰਦ ਹੋਇਆ ਅਤੇ ਇੱਧਰ ਵੀ ਕੰਬਲ ਉੱਤੇ ਦਿੱਤਾ ਅਤੇ ਇੱਧਰ ਵੀ ਕੰਬਲ ਉੱਤੇ ਦਿੱਤਾ ਵਿੱਚ ਆਪ ਲੰਬੇ ਪਏ ਆ ਮੂੰਹ ਲਗੋ ਗਏ ਕਿਆ ਬਾਤ ਹੈ ਯਾਰ ਪਾਣੀ ਤਾਂ ਆ ਰਿਹਾ ਮੂੰਹ ਦੇ ਵਿੱਚ ਲੇਕਿਨ ਹੁਣ ਖਾਣਾ ਕਿੱਧਰ ਆਉਂਦੀ ਹੈ ਸਮਝ ਨਹੀਂ ਆ ਰਿਹਾ ਲਓ ਜੀ ਇਹ ਜੇ ਛੁਰੀ ਹਨ ਤਾਂ ਤੁਸੀਂ ਜਾਣਦੇ ਹੀ ਹੋ ਅਤੇ ਇਹ ਹੈਗਾ ਜੇ ਕਾਂਟਾ ਅਤੇ ਸ਼ਰਾਰਤਾਂ ਕਰੋਗੇ ਤਾਂ ਪਏਗਾ ਚਾਂਟਾ ਠੀਕ ਹੋ ਗਿਆ ਜੀ ਤੁਹਾਡੇ ਅੱਬੂ ਕੋਲੋਂ ਸਾਡੇ ਕੋਲੋਂ ਨਹੀਂ ਅਸੀਂ ਇਹੋ ਜਿਹੇ ਕੰਮ ਨਹੀਂ ਕਰਦੇ ਜਦੋਂ ਵੀ ਮੈਨੂੰ ਤੁਸੀਂ ਇਹ ਛੁਰੀ 'ਤੇ ਕਾਂਟਾ ਫੜਾ ਦੇਣਾ ਅਤੇ ਮੈਨੂੰ ਇੰਝ ਲੱਗਦਾ ਸੀ ਮੈਂ ਕਿਸੇ ਮੇਜਰ ਓਪਰੇਸ਼ਨ ਕਰਨ ਲੱਗਾ ਕੋਈ ਜਾਂ ਪੈਂਡਕਸ ਦਾ ਜਾਂ ਉਹਦਾ ਪੇਟ ਦਾ ਓਪਰੇਸ਼ਨ ਕਰਨ ਲੱਗਾ ਚੀਰਾ ਦੇ ਕੇ ਇਹਨੂੰ ਬਾਅਦ ਚ ਸਲਾਈਆਂ ਤੁਸੀਂ ਖਾ ਕੇ ਵੇਖੀ ਜਨਾਬ ਕਿਹਦਾ ਜ਼ਾਇਕਾ ਕੀ ਹੈ ਕੱਟਿਆ ਜਾ ਤੇਰੀ ਮਿਹਰਬਾਨੀ ਵਾਹ ਜੀ ਵਾਹ ਬਿਸਮਿਲ੍ਲਾਹਿ ਰਹਿਮਾਨ ਬਿਸਮਿਲ੍ਲਾਹਿ ਰਹਿਮਾਨ ਰਹੀਮ ਬਾਕੀ ਨਮਕ ਮੇਰੇ 'ਚ ਹਲਕੀ ਹੈਗੀ ਹੈ ਹਲਕੀ ਨਮਕ ਮੇਰੇ ਚੰਗੀ ਹੁੰਦੀ ਸਿਹਤ ਲਈ ਪਰ ਬਹੁਤ ਅੱਛੀ ਬਣੀ ਐਂਚਿਲਾਡਸ ਬਹੁਤ ਪਿਆਰਾ ਜ਼ਾਇਕਾ ਰੋਟੀ ਦੇ ਵਿੱਚ ਲਪੇਟੀ ਹੈਗੀ ਹੈ ਦਰਅਸਲ ਮੈਂ ਤੁਹਾਨੂੰ ਇਹ ਕਹਿਣਾ ਚਾਹ ਰਿਹਾ ਸੀ ਜ਼ਾਇਕਾ ਤਾਂ ਜੀ ਮਾਸ਼ਾਅੱਲਾ ਬੜਾ ਅੱਛਾ ਹੈਗਾ ਜਿਵੇਂ ਸਾਡਾ ਸ਼ੋਰਮਾ ਨਹੀਂ ਬਣਦਾ ਇਹਦੇ 'ਚ ਚਿਕਨ ਵਗੈਰਾ ਪਿਆ ਹੋਇਆ ਅਤੇ ਮੇਦੇ ਵਾਲਾ ਨਾਨ ਲੱਗਦਾ ਪਿਆ ਨਾਨ ਨੂੰ ਤੁਸੀਂ ਰੋਸਟ ਕਰ ਲਿਆ ਉਹਨੂੰ ਲਪੇਟਾ ਦੇ ਕੇ ਵਿੱਚ ਮੁਰਗੀ ਪਾ ਲਈ ਇਸ ਤਰ੍ਹਾਂ ਦਾ ਕੁਝ ਲੱਗਣ ਡਿਆ ਮੈਨੂੰ ਕਿਆ ਬਾਤ ਹੈ ਜੀ ਆਏ ਹਾਏ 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 ਮਾਸ਼ਾਅੱਲਾ ਸੁਭਾਨ ਅੱਲਾ ਯਕੀਨ ਕਰੋ ਘੱਟ ਚੀਜ਼ਾਂ ਇਹੋ ਜਿਹੀਆਂ ਮੈਂ ਖਾਧੀਆਂ ਨੇ ਬਹੁਤ ਮਜ਼ਾ ਆ ਰਿਹਾ ਯਕੀਨ ਕਰੋ ਇਹਨੂੰ ਖਾ ਕੇ ਤਾਂ ਐਂਚਿਲਾਡਸ ਨੂੰ ਨਾ ਇਹਦੇ ਬੜੇ ਮਜ਼ੇ ਆ ਰਹੇ ਨੇ ਇੰਝ ਲੱਗ ਰਿਹਾ ਜਿਵੇਂ ਮੈਂ ਸ਼ਮਾਰਮਾ ਖਾ ਰਿਹਾ ਐਂ ਲੱਗ ਰਿਹਾ ਜਿਵੇਂ ਬਰਗਰ ਖਾ ਰਿਹਾ ਐਂ ਲੱਗਦਾ ਮੈਨੂੰ ਪੀਜ਼ਾ ਖਾ ਰਿਹਾ ਸਾਰੀਆਂ ਚੀਜ਼ਾਂ ਨੂੰ ਫੜ ਫੜ ਕੇ ਨਾ ਇਹਨਾਂ ਨੇ ਇੱਕੋ ਦ੍ਰਿਸ਼ ਤਿਆਰ ਕੀਤੀ ਦੇਖੋ ਚਿਕਨ ਵਗੈਰਾ ਰੱਖਿਆ ਹੈ ਵਿੱਚ ਨਾਲ ਨਾਲ ਸਲਾਦ ਭਈ ਇਹ ਬੜਾ ਮਜ਼ੇਦਾਰ ਬੜਾ ਟੇਸਟੀ ਹੈਗਾ ਜ਼ਾਇਕਾ ਇਹਦਾ ਨਮਕੀਨ ਹਲਕਾ ਜਿਹਾ ਨਮਕੀਨ ਔਰ ਫਿੱਕਾ ਹੈਗਾ ਮਿਰਚਾਂ ਨਹੀਂ ਇੰਨੀਆਂ ਜ਼ਿਆਦਾ ਪਈਆਂ ਸਪੈਸੀ ਨਹੀਂ ਹੈਗਾ ਯਾਨੀ ਕਿ ਨੋਰਮਲ ਹੈਗਾ ਇਹ ਹੁਣ ਦੇਖੋ ਨਾ ਚਮਚਾ ਕੜਛਾ ਜਿਹੜਾ ਉਹ ਜਿਹਨੂੰ ਕਾਂਟਾ ਕਹਿੰਦੇ ਹੋ ਯਕੀਨ ਕਰੋ ਇਹ ਤਾਂ ਵੈਸੇ ਹੀ ਬੜਾ ਖਤਰਨਾਕ ਹੈ ਡੇਲੇ ਕੱਢਣ ਦੇ ਕੰਮ ਆਉਂਦਾ ਜੇ ਅੱਛਾ ਜਿਹੜਾ ਉੱਤੇ ਜਿਹੜੀ ਇਹ ਚੀਜ਼ ਪਈ ਹੋਈ ਹੈ ਇਹ ਯਾਨੀ ਕਿ ਜਿਹੜੇ ਅਸੀਂ ਪੀਜ਼ੇ 'ਤੇ ਪਾਉਂਦੇ ਹਾਂ ਇਹ ਉਹ ਪਈ ਹੋਈ ਹੈ ਮਾਸ਼ਾਅੱਲਾ ਉਹ ਸ਼ਵਾਰਮੇ ਨੂੰ ਚੌੜਾ ਕਰ ਦਿਉ ਪਿਆ ਬਣ ਜਾਂਦਾ ਚਿੱਟਲਾ
ਚਿਟਕੀ ਨਾਮ ਸੀ ਇਹਦਾ। ਇਹ ਜਨਾਬ ਹੁਣ ਅਗਰ ਬਾਹਰ ਦੇ ਜਿਸ ਮੁਲਕ ਵਿੱਚ ਬਣਿਆ ਉਹਦੇ ਮੇਰਾ ਖਿਆਲ ਇੱਕ ਬੰਦਾ ਇੱਕ ਅੱਧਾ ਹੀ ਖਾਂਦਾ ਹੋਏਗਾ ਜਾਂ ਇੱਕ ਲੈ ਕੇ ਅਤੇ ਦੋ ਜਣੇ ਖਾ ਲੈਂਦੇ ਹੋਣਗੇ ਅਤੇ ਸਾਡੇ ਹੱਥੇ ਹੋਵੇ ਤਾਂ ਯਕੀਨ ਕਰੋ ਕਿ ਪੰਜ ਪੰਜ ਛੇ ਛੇ ਖਾਈਆਂ ਨੇ ਬੰਦੇ ਬੰਦੇ ਥੋੜ੍ਹੇ ਨੇ ਹੱਥੇ ਤਾਂ ਜਿੰਨ ਹੈਗੇ ਨੇ। ਇਹੋ ਜਿਹਾ ਖਾਣਾ ਚਾਹੀਦਾ ਜਿਵੇਂ ਬਿਮਾਰ ਬੰਦਾ ਵੀ ਖਾ ਸਕਦਾ ਯਾਨੀ ਕਿ ਜ਼ਿਆਦਾ ਮਿਰਚਾਂ ਨਹੀਂ ਹੈਗੀਆਂ ਉਹ ਮੈਦੇ ਨੂੰ ਵੀ ਨੁਕਸਾਨ ਨਹੀਂ ਪਹੁੰਚਾਏਗਾ। ਵਾਹ ਜੀ ਵਾਹ ਕੀ ਮਜ਼ਾ ਐਨਚਿਲਾਡੋਸ ਦੇ ਵਿੱਚ, ਇਹਦਾ ਤਾਂ ਮਜ਼ਾ ਹੈ ਹੀ ਹੈ। ਜਿਹੜੀ ਬਾਅਦ ਦੇ ਵਿੱਚ ਤੁਸੀਂ ਸਲਾਦ ਖਾਧੀ ਨਾ, ਉਹਨੇ ਆਪਣਾ ਇੱਕ ਟੇਸਟ ਬਣਾ ਦਿੱਤਾ, ਖੀਰੇ ਨੇ, ਟਮਾਟਰ ਨੇ, ਪਿਆਜ਼ ਨੇ। ਬਾਹਰ ਹੋਟਲਾਂ ਦੇ ਖਾਣੇ ਖਾ ਲਓਗੇ ਨਾ ਤਾਂ ਬਿਮਾਰ ਹੋਈ ਹੋਵੋਗੇ, ਅਤੇ ਪਰ ਤੁਹਾਡੇ ਖਾਣੇ ਦੇਖ ਕੇ ਦਿਲ ਕਰਦਾ ਕਿ ਬੰਦਾ ਘਰ ਦੀ ਰੋਟੀ ਨਾ ਖਾਵੇ। ਯਕੀਨ ਕਰੋ ਸਾਫ਼ ਸੁਥਰਾ ਮਾਹੌਲ, ਉੱਤੋਂ ਨਾਲ ਸਲਾਦ ਵੀ। ਅੱਛਾ ਵੈਸੇ ਜਨਾਬ ਇੱਥੇ ਜਿਹੜਾ ਅਸੀਂ ਖਾਂਦੇ ਹਾਂ ਇੱਥੇ ਤਾਂ ਮਜ਼ਾ ਆ ਰਹੀ, ਜੇ ਉੱਥੇ ਜਾ ਖਾਵਾਂਗੇ ਉਹ ਕੈਸਾ ਮਜ਼ੇਦਾਰ ਹੋਏਗਾ। ਇਹਨਾਂ ਦੀ ਜਿੰਨੀਆਂ ਵੀ ਡਿਸ਼ਾਂ ਮੈਂ ਖਾਧੀਆਂ ਨੇ ਨਾ ਪਹਿਲਾਂ ਤਕਰੀਬਨ ਇਹਨਾਂ ਦੇ ਨਾਲ ਨਾ ਇਹ ਪਿਆਜ਼, ਟਮਾਟਰ, ਖੀਰਾ, ਇਹ ਚੀਜ਼ਾਂ ਲਾਜ਼ਮੀ ਨਾਲ ਮਿਲਦੀਆਂ ਹਨ, ਕਿਉਂਕਿ ਉਹਨਾਂ ਨੂੰ ਪਤਾ ਇਹਦੇ ਨਾਲ ਇੱਕ ਵੱਖਰੇ ਟੇਸਟ ਆਉਣਾ ਅਤੇ ਵੱਖਰੇ ਮਜ਼ਾ ਆਉਣਾ। ਬਾਕੀ ਬਹੁਤ ਮਜ਼ੇਦਾਰ ਹੈ ਜੀ, ਮਨ 'ਤੇ ਬੜਾ ਮਜ਼ਾ ਆਇਆ। ਨਾਲ ਪਿਆਜ਼ ਅਤੇ ਖੀਰਾ ਲਾ ਕੇ ਖਾਓ, ਨਾਲ ਟਮਾਟਰ ਖਾਓ, ਅਤੇ ਟਮਾਟਰ ਸਾੜ ਕੇ ਖਾਣਾ ਕੁਝ ਹੋਰ, ਕੱਚਾ ਖਾਣਾ ਕੁਝ ਹੋਰ, ਬੜਾ ਫਾਇਦਾ ਜੀ ਇਹਦਾ, ਯਕੀਨ ਕਰੋ। ਟਮਾਟਰ ਕਹਿੰਦਾ ਕੁਛ ਨਹੀਂ ਹੁੰਦਾ ਜੀ। ਬਾ ਜੀ ਚੀਜ਼ ਦਾ ਟੇਸਟ ਵੱਖਰਾ ਆ ਰਿਹਾ, ਬਾਕੀ ਸਵਾਦ ਆ ਗਿਆ ਵਾਸ਼ਿੰਗਟਨ ਚਲੈਡੋਸ, ਵੈਰੀ ਗੁੱਡ, ਮਜ਼ਾ ਆ ਗਿਆ। ਮੈਕਸੀਕੋ, ਕਿਆ ਬਾਤ ਹੈ ਜੀ। ਵੈਸੇ ਇਹ ਗੱਲ ਹੈ ਕਿ ਆਪਣੇ ਪੂਰੀ ਫੈਮਿਲੀ ਕਿਸੇ ਹੋਟਲ 'ਚ ਬਹਿ ਕੇ ਬੰਦਾ ਖਾਣਾ ਖਾ ਰਿਹਾ ਹੋਵੇ ਤਾਂ ਕੈਸਾ ਮਜ਼ਾ ਆਵੇ, ਕੈਸਾ ਲੱਗੇ, ਬਲਕਿ ਫੈਮਿਲੀ ਇੱਕ ਦੂਸਰੇ ਖਿੱਚ ਰਹੀ ਕਿ ਜਨਾਬ ਸਾਨੂੰ ਥੋੜ੍ਹਾ ਮਿਲਿਆ, ਸਾਨੂੰ ਜ਼ਿਆਦਾ ਮਿਲਿਆ, ਅਤੇ ਮੈਂ ਇਕੱਲਾ ਲੈ ਕੇ ਬਹਿ ਕੇ ਖਾ ਰਿਹਾ ਹਾਂ, ਕਿਸੇ ਨੂੰ ਦਸੂਲਾ ਮਾਰਾ, ਕਿਸੇ ਨੂੰ ਸੁਲਾ, ਮੈਂ ਇਕੱਲਾ ਹੀ ਬਹਿ ਕੇ ਖਾ ਰਿਹਾ ਹਾਂ, ਔਰ ਫੈਮਿਲੀ ਤੋਂ ਬੈਠੀ ਮੈਂ ਤਾਂ ਮੂੰਹ ਕਰਕੇ ਖਾ ਰਿਹਾ ਹਾਂ, ਤਾਂ ਵੇਖ ਨਹੀਂ ਕੋਈ ਨਾ, ਇੱਡਾ ਮਜ਼ੇਦਾਰ ਜ਼ੈਕੇਦਾਰ ਹੈਗਾ। ਮੈਂ ਪਿੰਡ 'ਚ ਦੇਖਿਆ ਕਿ ਇਹਨਾਂ ਟਰੈਕਟਰ 'ਤੇ ਗਾਣਾ ਲੱਗਿਆ ਸੀ, ਆ ਜਾ ਹੁਣ ਮੈਕਸੀਕੋ ਚੱਲੀਏ। ਮੈਂ ਕਿਹਾ ਪਤਾ ਨਹੀਂ ਇਹ ਮੈਕਸੀਕੋ ਕੀ ਗਾਣਾ ਇਹਨੇ ਗਾ ਤਿਆ ਸਿੱਖ ਨੇ, ਮੈਕਸੀਕੋ ਚੱਲੀਏ, ਅਤੇ ਉੱਥੇ ਮੈਨੂੰ ਹੁਣ ਪਤਾ ਲੱਗਾ ਕਿ ਮੈਕਸੀਕੋ ਦੀਆਂ ਡਿਸ਼ਾਂ ਹੀ ਬੜੀਆਂ ਮਜ਼ੇਦਾਰ ਨੇ। ਸਬਸਕ੍ਰਾਈਬ ਕਰੋ ਚੈਨਲ ਨੂੰ ਅਤੇ ਨਾਲ ਘੰਟੀ ਦੇ ਬਟਨ ਨੂੰ ਦਬਾ ਕੇ, ਅਤੇ ਫਿਰ ਤੁਸੀਂ ਵੀ ਜਿਹੜੀ ਇਹੋ ਜਿਹੀ ਕੈਲੋਰੀ ਕੋਈ ਖਾ ਕੇ ਅਤੇ ਜਾਨ ਬਣਾਓ, ਅਤੇ ਅੱਲਾ ਹਾਫਿਜ਼। ਅਤੇ ਇਹਦਾ ਨਾਂ ਹੈਗਾ ਇੰਚਟ, ਮਤਲਬ ਮੈਨੂੰ ਨਾਂ ਯਾਦ ਹੈਗਾ, ਭੁੱਲਿਆ ਨਹੀਂ ਮੈਂ, ਇੰਚਟ ਚਮਗਿੱਦੜ ਦੀ ਭੈਣ ਹੈਗੀ ਇੰਚਟ। ਅੱਛਾ ਤਾਈ ਭਾਈ ਜਿਹੜੀ ਅੱਜ ਤੁਸੀਂ ਡਿਸ਼ ਖਾ ਰਹੇ ਦਾ ਕੀ ਨਾਮ ਹੈ? ਦਾ ਨਾਂ ਜੀ ਮਹੰਜੋ ਦੋੜੋ, ਉਹੀ ਹੈ ਨਾ।